भारत में दिवाली और रखड़ी दो इस तरह के त्यौहार ने जोड़े बहुत ही श्रद्धा नाल और वड्डे पद्धर से मनाए जाते हैं। ये त्यौहार इमोशनल्स सेंटीमेंटल नाल भी जुड़े हुए ने। दिवाली और खास तौर पर रखड़ी तो रखड़ी की गल करिए रखड़ी तो ही फैसटिवल सीजन का एक तरह का आगाज़ होंगे। अज थानू दसांगे इस खास वीडियो में इस बार रखड़िया के कड़े कड़े ट्रेंड ने और किस तरह रखड़ियां जड़ियां इस बार मार्केट के आईया ने, क्योंकि अलग अलग वनगी दियां रखड़ियां जड़ियां इस वेले मार्केट में आईया ने। साडे नाल होणगे रिचा फैशन तो रिचा जी और मनु बांगा जी। मनु जी बहुत बहुत स्वागत। थैंक यू सो मच अन्ना जी। पहले तो थोड़ा बहुत बहुत धन्यवाद द फगवाड़ा हेडलाइन चैनल का बहुत बहुत धन्यवाद जो तुम अपना कीमती समा कट के अज साडी दुकान ते रिचा फैशन ते आए जी आया नू ते राखी दियां फेस्टिवल की तैयारियां पूरी जोरों शोरों से चल रही हैं। नवे ट्रेंड मैं देख रहा हूँ बहुत सारे वन सुवन्ने इहदे विच डिजाइन दा रखड़ियां बहुत आ गईयां जिहड़ियां। बिल्कुल जी, राखी दे विच देखो ना एडी दे विच आर्टिकल्स बहुत सोहणे आए हुए आ जिहड़ा जो ट्रेंडिंग दे विच ने। एडी दे सारा टोटल अमेरिकन डायमंड स्टोन लगा हुआ सारा एडी दे विच इह। यस यस यस, बहुत अच्छे आर्टिकल्स ने। देख सकते कुंदन के आर्टिकल्स बहुत सोहने आए हुए हैं। कुंदन के आर्टिकल्स बहुत प्यारे ने, बहुत प्यारा डिजाइन है। सारा चौरसी लगा हुआ सारा स्टोन लगा हुआ एडी का सारा चौरसी बहुत सोहना। मैनूं इहदे विच दस्सो जिहड़ा एक तरह का ट्रेंड है कित्थों शुरू हुंदी, रेंज किन्नी? इहदी रेंज स्टार्टिंग हो जाती है जी कोई अप्रोक्स 150 तो स्टार्ट हो जाती है, 200-250 तक चले जाती है। वैसे जिहड़ी राखी दी मेरे को स्टार्टिंग है वो तो स्टार्टिंग 10 रुपए तो शुरू हो जाता धागे तो, मतलब उहदे विच भी काफ़ी रेंज है मेरे को चंदन के प्योर चंदन के धाग्या की भी आप गल करते हैं। पर पहला ट्रेंड जिहड़ा देख सकते आ मैं देख रहा काफ़ी हैवी ट्रेंड जिहड़ा है। यस, एक कुंदन के सारा आर्टिकल्स आए हैं, कुंदन के आर्टिकल्स ने ये ब्रॉड के भी ने मेरे को स्लीक के भी आर्टिकल्स ने अपने अवेलेबल ने। और सैकेंड जी मतलब जी ऑक्सीडाइज जी राखी है वो भी अपने को अवेलेबल है। ऑक्सीडाइज मतलब जिदा ग्रे कलर जो मेटल के लुक के जोड़े आते हैं जिदा इन्होंने सारे आर्टिकल्स ने। एक तो गोल्ड आ जाता ना ये आ जाता ग्रे टोन के आ जाता है सारा ऑक्सीडाइज हों सारा ये यदि कोई अप्रोक्स 50 रुपीज़ 60 रुपीज़ के 40 रुपीज़ के स्टार्ट हो जाती है। यस, अलग अलग डिजाइन ये मिल जाएंगे, अलग अलग डिजाइन जेडे है। यह मैं देख रहा बहुत स्लिम ट्रिम जी है, भी अमेरिकन डायमंड है जी एडी के ने भी। और ये कलर्स बहुत प्यारे ने जिदा ग्रीन कलर रॉयल कलर ईवल आई बहुत ज़्यादा ट्रेंड चल रहा है अच्कल। ईवल आई के धागे भी आ रहे हैं, आखो तुम देख सकते हैं वाले ईवल आई के ना ये चीज़ा बहुत ज़्यादा ट्रेंडिंग के जो डिजाइन दार धागे इन्हों की रेंज कितनी होएगी? तकरीबन कोई 10 रुपए कोई 20 रुपए कोई 30 रुपए के धागा है। यह दिखा रहे हो इसकी की रेंज? 20 रुपीज़ का धागा जी है। 20 रुपीज़ का धागा 20 रुपए का धागा जी ये स्टार्टिंग हो जाती है। रुद्राक्ष वाले धागे मिल जाएंगे चंदन के कॉम्बीनेशन के 20 रुपए स्टार्टिंग रेट के। अच्छा तुम मैंने दस्यो भी लास्ट ईयर ना इस बार जो ट्रेंड की गल की जाए तो रखड़ी के किड़े किड़े नवे ट्रेंड आए, क्योंकि मैं देख रहा बहुत इस बार डायमंड जो एडी स्टोन के आर्टिकल्स बहुत ज़्यादा आए हैं जो आया अजकल जो ट्रेंडिंग आया है। और सैकेंड कुंदन, कुंदन बहुत ज़्यादा ट्रेंडिंग आया जी तरह का ज्यूलरी आप कह सकते हैं भी वह रखड़ी से कन्वर्ट हो गई इस बार ਲੇਡੀਜ਼ ਲਈ ਆਉਂਦੀ ਸੀਗੀ ਉਹ ਸੇਮ ਚੀਜ਼ ਆਰਟੀਕਲ ਜਿਹੜੀ ਕੁੰਦਨ ਦੇ ਵਿੱਚ ਔਰ ਏਡੀ ਦੇ ਵਿੱਚ ਸਾਰੇ ਹੀ ਰਖੜੀ ਦੇ ਵਿੱਚ ਆ ਚੁੱਕੇ ਨੇ। ਨਵਾਂ ਟ੍ਰੈਂਡ ਇਸ ਵਾਰ ਇਹ ਆਇਆ ਹੈ ਕਿ ਡਿਜ਼ਾਈਨ ਦਾ ਰਖੜੀ ਦੇ ਵਿੱਚ ਨਾਲ ਜੁਐਲਰੀ ਦੀਆਂ ਬਹੁਤ ਸਾਰੀਆਂ ਆਈਟਮ ਜਿਵੇਂ ਤੁਸੀਂ ਦੇਖ ਰਹੇ ਹੋ ਸਟੋਨ ਆ ਭਾਵੇਂ ਇਹਨੂੰ ਪਹਿਲਾਂ ਜੁਐਲਰੀ ਦੇ ਵਿੱਚ ਯੂਜ਼ ਕੀਤਾ ਜਾਂਦਾ ਪਰ ਹੁਣ ਇਹਨੂੰ ਰਖੜੀ ਦੇ ਵਿੱਚ ਜਿਹੜਾ ਆ ਉਹ ਕਨਵਰਟ ਕੀਤਾ ਗਿਆ। ਇਸ ਤਰ੍ਹਾਂ ਦੇ ਬਹੁਤ ਸਾਰੀਆਂ ਆਈਟਮ ਚੈਨਲ ਦੇ ਮਾਧਿਅਮ ਨਾਲ ਇੱਕ ਵੀ ਚੀਜ਼ ਦਿਖਾਉਣਾ ਚਾਹੁੰਦਾ ਕਿ ਭਾਬੀਆਂ ਲਈ ਜੋ ਆਰਟੀਕਲਸ ਚੱਲ ਰਹੇ ਲੂੰਬਾ ਉਹ ਬਹੁਤ ਟ੍ਰੈਂਡਿੰਗ ਦੇ ਵਿੱਚ ਆਏ ਨੇ ਆਪਣੇ ਕੋਲ ਅਵੇਲੇਬਲ ਨੇ। ਲੂੰਬਾ ਕਹਿੰਦੇ ਨੇ ਇਹਨਾਂ ਨੂੰ, ਲੂੰਬਾ ਕਹਿੰਦੇ ਨੇ ਭਾਬੀਆਂ ਲਈ। ਤੁਸੀਂ ਦੇਖ ਸਕਦੇ ਹੋ ਬਹੁਤ ਹੀ ਸੋਹਣੇ ਔਰ ਡਿਫਰੈਂਟ ਆਰਟੀਕਲਸ। ਤੁਸੀਂ ਖਾਸ ਨਨਾਨ ਭਰਜਾਈ ਦਾ ਵੀ ਰਿਸ਼ਤਾ ਬਹੁਤ, ਇਹਦਾ ਕੀ ਰੇਟ ਹੈ ਮਨੂ ਜੀ? ਬਸ ਕੋਈ 150 180 200 ਦੇ ਰੇਂਜ ਦੇ ਵਿੱਚ ਸਾਰੇ ਆਪਣੇ ਸਟਾਈਲ ਅਵੇਲੇਬਲ ਨੇ। ਵੈਸੇ ਤਾਂ ਸਟਾਰਟਿੰਗ ਜਿਹੜੀ ਹੈ ਲੂੰਬੇ ਦੀ 40-50 ਰੁਪੀਸ ਤੋਂ ਸਟਾਰਟ ਹੋ ਜਾਂਦਾ ਹੈ, ਪਰ ਜਿੱਦਾਂ ਜਿੱਦਾਂ ਰੇਂਜ ਆਪ ਆਉਂਦੀ ਰਹਿੰਦੀ ਉਸ ਹਿਸਾਬ ਨਾਲ ਆਰਟੀਕਲਸ ਨੇ ਮੇਰੇ ਕੋਲ ਸਾਰੀ ਰੇਂਜ ਅਵੇਲੇਬਲ ਨੇ ਆਪਣੇ ਕੋਲ, ਮਤਲਬ ਛੋਟੇ ਜਿਹੜੀ ਰੇਂਜ ਵੀ ਅਵੇਲੇਬਲ ਆ ਔਰ ਹਾਇਰ ਸਾਈਡ ਰੇਂਜ ਵੀ ਆਪਣੇ ਕੋਲੋਂ ਅਵੇਲੇਬਲ ਆ। ਹਰ ਤਰ੍ਹਾਂ ਦਾ ਕਲਾਇੰਟੇਜ ਆ, ਹਰ ਤਰ੍ਹਾਂ ਦੀ ਉਹਨਾਂ ਨੂੰ ਨੀਡ ਹੁੰਦੀ ਹੈ ਕਸਟਮਰ ਨੂੰ, ਸੋ ਕਸਟਮਰ ਨੂੰ ਅਸੀਂ ਦੇਖਦੇ ਹੋਏ ਇਹ ਚੀਜ਼ਾਂ ਸਾਰੀਆਂ ਸਟਾਰਟਿੰਗ ਤੋਂ ਲੈ ਕੇ ਅਪ ਰੇਂਜ ਤੱਕ ਸਾਰਾ ਕੁਝ ਅਸੀਂ ਰੱਖਿਆ ਹੋਇਆ ਔਰ ਸਾਡੇ ਕੋਲ ਸਾਰੀ ਵੈਰਾਈਟੀ ਇਹਦੇ ਵਿੱਚ ਸਾਰਾ ਕੁਝ ਅਵੇਲੇਬਲ ਨੇ ਆਪਣੇ। ਅਸੀਂ ਕੁੰਦਨ ਦੀ ਗੱਲ ਕਰਦੇ ਹਾਂ ਵੀ ਉਹ ਵੀ ਜੁਐਲਰੀ ਦੇ ਵਿੱਚ ਖਾਸ ਰੋਲ ਅਦਾ ਕਰਦੇ ਆ। ਕੁੰਦਨ ਦੇ ਤੁਸੀਂ ਦੱਸ ਰਹੇ ਹੋ ਆਹ ਵਾਲੀਆਂ ਹੈ, ਤੋਂ ਇਹ ਰੇਂਜ ਸਟਾਰਟਿੰਗ ਤੋਂ 50-70 ਤੋਂ ਸਟਾਰਟਿੰਗ ਹੋ ਜਾਂਦੀ ਹੈ ਰੇਂਜ, ਕੋਈ ਨਹੀਂ ਕਿ ਬਹੁਤ ਹਾਇਰ ਸਟੈਂਡਰਡ ਰੇਂਜ ਆ ਆਪਣੇ ਕੋਲ 50-40 ਦੇ। ਮਤਲਬ ਸਾਰੇ ਕਸਟਮਰ ਨੂੰ ਦੇਖਦੇ ਹੋਏ ਅਸੀਂ ਉਹਨਾਂ ਦੇ ਪਾਕਟ ਸਾਈਜ਼ ਦੇ ਵਿੱਚ ਲੈ ਕੇ ਆਏ ਹੋਏ ਆ। ਮਹਿੰਗਾਈ ਨੂੰ ਵੀ ਦੇਖਣਾ ਆ ਔਰ ਉਹਨਾਂ ਦੀ ਜਿਹੜੀ ਚੀਜ਼ ਉਹਨਾਂ ਨੂੰ ਵਧੀਆ ਵੀ ਦੇਣੀ ਆ, ਸੋ ਸਾਰਾ ਪਾਕਟ ਸਾਈਜ਼ ਆ, ਕੋਈ ਜ਼ਿਆਦਾ ਨਹੀਂ ਹੈਗਾ ਕਿ ਕਸਟਮਰ ਨੂੰ ਬਹੁਤ ਜ਼ਿਆਦਾ ਐਕਸਪੈਂਸਿਵ ਆ, ਮਤਲਬ ਪਾਕਟ ਸਾਈਜ਼ ਦੇ ਵਿੱਚ ਉਹਨਾਂ ਨੂੰ ਅਸੀਂ ਵੈਰਾਈਟੀ ਦੇ ਰਹੇ ਸਾਰਾ ਕੁਝ। ਇੱਕ ਵਾਰੀ ਮੈਂ ਕਹੂੰਗਾ ਕਿ ਵਿਨੇ ਨੂੰ ਕੈਮਰਾਮੈਨ ਨੂੰ ਸਾਡੇ ਨੂੰ ਕਿ ਇੱਕ ਕਲੋਜ਼ ਲੁੱਕ ਜਿਹੜੀ ਆ ਜ਼ਰੂਰ ਮਾਰੇ ਨਵੇਂ ਟ੍ਰੈਂਡ ਜਿਹੜੇ ਇਸ ਵਾਰ ਮਾਰਕੀਟ ਵਿੱਚ ਕਿਹੜੇ ਨੇ, ਇਹ ਨਵੇਂ ਟ੍ਰੈਂਡ ਜਿਹੜੇ ਮਾਰਕੀਟ ਦੇ ਵਿੱਚ ਜਿਹੜੇ ਇਸ ਵੇਲੇ ਆ ਰਹੇ ਨੇ
रखड़ी दे विच और स्टार्टिंग रेंज जिहड़ी आ इहदी 10 रुपए तो 20 रुपए तो शुरू हो रही है जी। ए की नवी आइटम तुसीं दा क्या आइटम है जी? जदों भैन अपने भरा नूं राखी ले जांदी है लगाउण लई उहदे लई तिलक ते चंदन दे लई जिहड़ियां प्रेजेंटेशन जिहड़ी एक तरह नाल कह सकदे आ। अच्छा डिफरेंट ਇਹਨਾਂ ਦੇ ਡਿਫਰੈਂਟ ਡਿਫਰੈਂਟ ਸਾਰੀ ਪ੍ਰੈਜੈਂਟੇਸ਼ਨਸ ਨੇ ਸਾਰੀਆਂ। ਔਰ ਇਹਦੀ ਰੇਂਜ ਕਿੰਨੀ? ਇਹਦੀ ਰੇਂਜ ਆਪਣਾ ਚਾਹੁੰਦੇ ਜੀ ਕੋ ਸਟਾਰਟਿੰਗ 150 120 100 200 ਫਰੈਂਡ ਬਦਲ ਰਹੇ ਨੇ ਇਸੇ ਤਰ੍ਹਾਂ ਰੱਖੜੀ ਕਿਉਂਕਿ ਬਹੁਤ ਇੱਕ ਤਿਉਹਾਰ ਵੀ ਹੈ ਔਰ ਇਸ ਨਾਲ ਸ਼ਰਧਾ ਵੀ ਜੁੜੀ ਹੋਈ ਹੈ। ਸੋ ਇਹ ਤੁਸੀਂ ਦੇਖ ਸਕਦੇ ਹੋ ਇਸ ਪਲੇਟ ਦੇ ਵਿੱਚ ਜਿਹੜੀ ਆ ਔਰ ਇਹ ਵਾਲੀ ਖਾਸ ਗੱਲ ਲੱਡੂ ਗੋਪਾਲ ਜੀ ਦੇ ਨਾਲ ਮਤਲਬ ਜਦੋਂ ਆਪਾਂ ਪਹਿਲੇ ਆਪਣਾ ਰਾਖੀ ਵਾਲਾ ਦਿਨ ਆਪਾਂ ਘਰ ਵੀ ਆਪਣੀ ਪੂਜਾ ਵੀ ਕਰਦੇ ਹਾਂ ਭਗਵਾਨ ਜੀ ਨੂੰ ਕਿਤੇ ਵੀ ਪੂਜਾ ਕਰਦੇ ਹਾਂ ਮਤਲਬ ਉਹਨਾਂ ਲਈ ਵੀ ਅਸੀਂ ਸਪੈਸ਼ਲ ਹੈ ਚੀਜ਼ ਮੰਗਾਈ ਹੋਈ ਹੈ ਠਾਕੁਰ ਜੀ ਦੇ ਨਾਲ ਲੱਡੂ ਗੋਪਾਲ ਜੀ ਦੇ ਨਾਲ ਇਹਦੇ ਰੌਲੀ ਔਰ ਚੰਦਨ ਅਸੀਂ ਨਾਲ ਸਾਰਾ ਚਾਵਲ ਵਗੈਰਾ ਵਿੱਚ ਨਾਲ ਐਡੀਸ਼ਨ ਇਹਦੇ ਪਹਿਲੇ ਕੀਤਾ ਹੋਇਆ ਹੈ। ਓਕੇ ਮਤਲਬ ਆਲਰੇਡੀ ਹੈ? ਯੈਸ ਯੈਸ ਆਲਰੇਡੀ ਹੈਗਾ ਜੀ, ਆਲਰੇਡੀ ਹੈਗਾ ਜੀ, ਆਲਰੇਡੀ ਸਾਰਾ ਕੁਝ ਤੁਹਾਨੂੰ ਮਿਲੇਗਾ ਔਰ ਸਿੱਧਾ ਰੈਡੀ ਤੁਸੀਂ ਇਹਦੇ ਵਿੱਚ ਜਾ ਕੇ ਕਰਨਾ ਹੈ। ਤੋ ਅੱਛੇ ਟ੍ਰੈਂਡ ਜਿਹੜੇ ਇਸ ਵੇਲੇ ਨਜ਼ਰ ਆ ਰਹੇ ਨੇ ਰਿਚਾ ਫੈਸ਼ਨ 'ਤੇ ਜਿੱਥੇ ਕਿ ਨਵੇਂ ਤਰੀਕੇ ਦੀਆਂ ਰੱਖੜੀਆਂ ਨਵੇਂ ਡਿਜ਼ਾਈਨਾਂ ਦੀਆਂ ਰੱਖੜੀਆਂ ਔਰ ਖਾਸ ਕਰ ਜਿਵੇਂ ਅਸੀਂ ਕਿਹਾ ਹੈ ਕਿ ਜਿਊਲਰੀ ਕਨਵਰਟ ਹੋ ਰਹੀ ਹੈ ਰੱਖੜੀ ਦੇ ਵਿੱਚ ਔਰ ਬਹੁਤ ਸਾਰੇ ਨਵੇਂ ਜਿਹੜੇ ਡਿਜ਼ਾਈਨ ਜਿਹੜੇ ਆ ਉਹ ਵੀ ਆ ਰਹੇ ਨੇ ਚੈਨਲ ਦੇ ਮਾਧਿਅਮ ਨਾਲ। ਹੋਰ ਦਿਖਾਉਣਾ ਚਾਹੁੰਦਾ ਭਾਬੀਆਂ ਵਾਸਤੇ ਸਪੈਸ਼ਲ ਜੋ ਕੋਰੀਆ ਦਾ ਦੀ ਪ੍ਰੋਡਕਟ ਹੈ ਸਾਰਾ ਇਹ ਇੰਪੋਰਟਡ ਆਰਟੀਕਲਸ ਨੇ ਪੰਡੋਰਾਸ ਮਤਲਬ ਬਹੁਤ ਟ੍ਰੈਂਡਿੰਗ ਦੇ ਵਿੱਚ ਆਰਟੀਕਲਸ ਨੇ ਅਵੇਲੇਬਲ ਚੱਲ ਰਹੇ ਪੰਡੋਰਾਸ ਦੇ ਵਿੱਚ। ਪੰਡੋਰਾਸ ਦੇ ਵਿੱਚ ਮੇਰੇ ਕੋਲ ਸਾਰੀ ਰੇਂਜ ਅਵੇਲੇਬਲ ਨੇ ਮਤਲਬ ਰਾਖੀ ਦੇ ਵਿੱਚ ਵੀ ਇਹ ਭਾਬੀਆਂ ਨੂੰ ਯੂਜ਼ ਹੋ ਰਿਹਾ, ਗਰਲਸ ਵੀ ਇਹਨੂੰ ਬਹੁਤ ਜ਼ਿਆਦਾ ਵੇਅਰ ਕਰ ਰਹੀਆਂ ਆ, ਲੱਕੀ ਚਾਰਮ ਕਹਿ ਦਿੰਦੇ ਇਹਨਾਂ ਨੂੰ ਮਤਲਬ ਬਹੁਤ ਪਸੰਦ ਕਰਦੇ। ਇਹਨਾਂ ਦੇ ਡਿਫਰੈਂਟ ਡਿਫਰੈਂਟ ਮੇਰੇ ਕੋਲ ਰੇਂਜ ਅਵੇਲੇਬਲ ਆ, ਡਿਫਰੈਂਟ ਡਿਫਰੈਂਟ ਇਹਨਾਂ ਦੇ ਆਰਟੀਕਲਸ ਅਵੇਲੇਬਲ ਹੈ, ਸਾਰਾ ਟੋਟਲ ਮੇਡ ਇਨ ਕੋਰੀਆ ਆਰਟੀਕਲਸ ਨੇ, ਕੋਈ ਚਾਈਨਾ ਨਹੀਂ ਹੈਗਾ, ਸਾਰੇ ਕੋਰੀਆ ਦੇ ਆਰਟੀਕਲਸ ਨੇ ਇਹ ਸਾਰੇ। ਇਹ ਵੀ ਆਪਣੇ ਕੋਲ ਫੁੱਲ ਫਲੈਜ ਇਹਨਾਂ ਦੇ ਵਿੱਚ ਰੇਂਜ, ਇਹਨਾਂ ਦੇ ਡਿਜ਼ਾਈਨ ਮਤਲਬ ਮੇਰੇ ਕੋਲ ਘੱਟੋ ਘੱਟ 70-80 ਡਿਜ਼ਾਈਨ ਇਹਦੇ ਵਿੱਚ ਮੇਰੇ ਕੋਲ ਅਵੇਲੇਬਲ ਪਏ ਆ ਜਿਹੜੇ ਕਰੰਟ ਲੇਟੈਸਟ ਹੁਣ ਜਿਹੜੇ ਆਏ ਹੋਏ ਆ। ਯੈਸ, ਅਤੇ ਇੱਕ ਵਾਰੀ ਆਪਣਾ ਪੂਰਾ ਐਡਰੈਸ ਜਿਹੜਾ ਉਹ ਜ਼ਰੂਰ। ਹਾਂ, ਮੇਰਾ ਐਡਰੈਸ ਮੈਂ ਆਪਣੇ ਸਾਰੇ ਜਿੰਨੇ ਵੀ ਸ਼ੋਅ 'ਤੇ ਦੇਖ ਰਹੇ ਯੂਟਿਊਬ ਮੈਂ ਚੈਨਲ ਦੇ ਨਾਲ ਜਾਂ ਪੰਜਾਬ ਦਾ ਪ੍ਰਸਿੱਧ ਸ਼ਹਿਰ ਫਗਵਾੜਾ ਦੇ ਵਿੱਚ ਜਾਂ ਔਰ ਜਿਹੜਾ ਦਾ ਫਗਵਾੜਾ ਹੈਡਲਾਈਨ ਦੇ ਵਿੱਚ ਜੋ ਵੀ ਦੇਖ ਰਹੇ ਨੇ ਸਾਡਾ ਜਿਹੜਾ ਐਡਰੈਸ ਹੈਗਾ ਰਿਚਾ ਫੈਸ਼ਨ ਫਗਵਾੜਾ ਓਪੋਜ਼ਿਟ ਆਰਿਆ ਮਾਡਲ ਸਕੂਲ ਨੀਅਰ ਰਿਲੈਕਸੋ ਸ਼ੋਰੂਮ ਸਰਾਏ ਰੋਡ ਫਗਵਾੜਾ। ਔਰ ਸਾਡਾ ਕੰਟੈਕਟ ਨੰਬਰ ਹੈਗਾ ਆ 99888007013। ਕਦ ਤੱਕ ਇਹ ਤੁਹਾਡੀ ਸ਼ੋਪ ਰਾਤ ਤੱਕ? ਦੇਖੋ ਜੀ, ਮਾਰਨਿੰਗਸ 8:30 ਅਸੀਂ ਰੱਖੜੀ ਕਰਕੇ ਓਪਨ ਕਰ ਰਹੇ ਹਾਂ, ਅਦਰਵਾਈਜ਼ ਸਾਡਾ ਟਾਈਮਿੰਗ 9 ਵਜੇ ਆ ਔਰ ਰਾਤ ਨੂੰ ਅਸੀਂ 9:30-10 ਵਜੇ ਤੱਕ ਬੈਠੇ ਹੋਏ ਹਾਂ ਜੀ ਅਸੀਂ। ਲੇਟੈਸਟ ਟ੍ਰੈਂਡ ਜਿਹੜੇ ਇਸ ਵੇਲੇ ਮਾਰਕੀਟ ਦੇ ਵਿੱਚ ਰੱਖੜੀ ਨਾਲ ਸੰਬੰਧਿਤ ਤੁਸੀਂ ਦੇਖੇ ਆ ਔਰ ਬਹੁਤ ਸਾਰੇ ਜਦੋਂ ਸ਼ਗਨ ਸ਼ੁਰੂ ਹੋਣਾ ਰੱਖੜੀ ਦਾ ਇਹ ਜਿਵੇਂ ਦੱਸਿਆ ਹੈ ਖਾਸ ਪਲੇਟ ਜਿਹੜੀ ਆ ਜਿਹਦੇ ਵਿੱਚ ਤੁਸੀਂ ਟਿੱਕਾ ਲਵਾਉਣਾ ਹੈ ਉਹ ਬਹੁਤ ਤਰ੍ਹਾਂ ਦੇ ਜਿਹੜੇ ਡਿਜ਼ਾਈਨ ਹੈਗੇ ਆ ਉਹ ਅਵੇਲੇਬਲ ਹੈਗੇ ਰਿਚਾ ਫੈਸ਼ਨ ਦੇ। ਤੋ ਤੁਹਾਨੂੰ ਕਿੱਦਾਂ ਦੀ ਵੀਡੀਓ ਲੱਗੀ ਜ਼ਰੂਰ ਦੇਖੋ ਔਰ ਜੇਕਰ ਤੁਸੀਂ ਵਨ ਸਬੰਨੀ ਰੱਖੜੀ ਲੈਣੀ ਆ ਤਾਂ ਬਹੁਤ ਸਾਰੀ ਹੋਰ ਵਰਾਇਟੀ ਕਿਉਂਕਿ ਇੰਨਾ ਪੋਸੀਬਲ ਨਹੀਂ ਹੈ ਸਾਰਾ ਕੁਛ ਡਿਸਪਲੇ ਕਰਨਾ, ਬਹੁਤ ਸਾਰੀ ਹੋਰ ਵਰਾਇਟੀ ਵੀ ਤੁਹਾਨੂੰ ਮਿਲੇਗੀ। ਤੋ ਜਲਦ ਹਾਜ਼ਰ ਹੋਵਾਂਗੇ ਇੱਕ ਨਵੇਂ ਅਪਡੇਟ ਨਾਲ। ਤੁਹਾਡਾ ਬਹੁਤ ਬਹੁਤ ਧੰਨਵਾਦ।